एक छोटा जा ड्रामा हो जाए बस वाली ब्रेक सारे टायर घसा देने एक छोटा जा ड्रामा कर लगे हैं तुम नूह सस की लड़ाई बहुत वेखी होनी सारे घर जो बंदे का विह हो जाता अगले दिन तो काम शुरू हो जाता है घरवाली नाल की चाबियां जी भरन लग जाती माँ जी मैं ऐ कहते ननान ऐ कहें भैन जी ऐ कहें जेठ ऐ झाकता से हौली हौली घर लड़ाई वध जाती है तो नूह सस की लड़ाई आम ही है पर नूह सहुरा बहुत घट घर लड़ते सियाने होंगे बुजुर्ग टाला कर जाते भी चल बगानी धी कानू कहने भी धियां वर्गी है पर कई बार नूह ज्यादा फिर परेशान कर लगती है फिर बापू भी अगो गर्म सुभा का होंगे हुण नूह ते सौरा दोवें लड़ते एक कहानी एक ड्रामा देखने वाला है लड़ाई कादे है आ निके निके जवाक है हुण नूह सोचती बापू होर तो कोई कम नहीं करता फोर ट्रैक्टर जिन्ना खर्चा है चिक्कड़ वर्गी चाह पीता उन्नी पत्ती उन्ना मिठा उन्नी दुद्ध काढ़े वर्गी ग्रीस वर्गी चाह पीता बापू के गोडे दुखते बापू तो तुरै जाता नहीं कम कोई करता नहीं खर्चा ज्यादा वो कहती बापू होर तो तू कोई कम नहीं कर सकता कल जवाक जूक जे खड़ा लिया कर हुण बापू बेचारा नूह तो डरता पिंड च जवाक लै जांदा है तो जवाक बापू नूं कित्थे टिकण दिंदे बापू ओल्ड मॉडल जवाक अजकल दे नवें आ कंप्यूटर जवाक है दिमाग तेज है बापू की सुरत जी भुला दिंदे बापू पंद्रह मिनटां च खोटे पैसे मुड़िया का कहिंदा नूहे धीए सांभ ला मैथों नहीं सूत आउंदे ते नूह गर्म हो जांदी कहिंदी बापू कमाल है तीन वारी चाह पीना तू उन्नियां रोटियां खाना तो जवाक नहीं कल्ले संभाले जांदे सारा घर का कम करन वाला पिया मैनूं नहीं पता लैके जा बापू जरा फेर लै जांदा जवाक उही गुरदूतां फेर करदे आ बापू औखा सौखा जिहा पंद्रह मिनट कढ़दा बापू फेर मुड़े आउंदा जदों फिर आउंदा नूह फिर आने जी कढ़दी जदों नूह हजे बोलणी लगती है फिर बापू कहिंदा खड़ जा भाई मेरी भी सुन ला हुण बापू की कहिंदा ते नूह की कहिंदी हुण लड़दे किवें एक प्यारा जिहा ड्रामा देखण वाला मैं सौहरा बन लगा मैडम जी नूह बन लगे ने तुसीं मेलां च वेख्या ना माझे च भंगूड़ा कह दिंदे आ जिहड़ा झूला लगे ना भंगूड़ा कहिंदे आ ना साढ़े चंडोल कहिंदे उहदी गल करन लगे भंगूड़े ते इक वारी जवाक चढ़ा दिओ उहनूं माड़े जिहे 50 रुपये वध दे उहनूं कह वी रोकी ना जिन्ना चिर असीं मेला वेख के नहीं आउंदे जवाक चीकां चूकां जिहियां मारी जांदे थल्ले तां उतर नहीं सकदे थल्ले वाले तां जांदे आ उन्हों का काम हो जाता जे उतरे थले कहते मीह कितों आ गया ए नहीं पता भी उतलिया का काम हो गया ऐं चलता रहा काम सो योजा हों भंगूड़ा जेडे बचपन च गए उन्होंने पता सह जा बड़ा चढ़ता तहू सो वो सीन पेश कर लगे हैं बापू की कहता है तो नूह की कहती एक लैंड सुन वाली एक ड्रामा उम्मीद है मेहरबानी आ पखे बड़े नीवे लाए साडे स्रोतियां नाल अख नहीं लड़दी पिछे ओला होया पे है ना थोड़े उच्चे चाहिए गांह नूं प्रबंधकां नूं बेनती थोड़े पखे उच्चे करा दिया करो मेहरबानी आओ जी बापू जी की करे उही तो दसन लगी है भी की करना आया गया रे सदा करनी सफाई करे तू जाओ तो झोने दा है जोर बापू जी तू जाओ तो झोने दा है जोर बापू जी कृपा करके बच्चों नु खड़ाउण लै जो बाहर बहुत रौला पाउंदे आ एक बापू ने दिमाग खराब किया गर्मी ने जवाकों ने उंगला फड़ा के तू खिड़ा दे आने आने आनू घरे में करी जांदे शोर बापू जी उंगला फड़ा ला तू खिड़ा दे आने आने आनू घरे में पाई जांदे रौला बापू जी अखा तो भी घट दिसे तुरदे ना गोडे मेरे की होया बापू जी गोडिया नू चंगे भले दा हैगे आ ए पुत बाहरों ही लगदे अंदरों तक रीस मुकिया पिया पुत ओल्ड मॉडल है मिलते नहीं महंगे बहुत पुत ऐ चला लो कम जे मैं नवे पवा लेना नियाड़ियां तीन कनाल मका दूंगा बुढ़े का खर्चा बाल है ऐ सार लो पुत अखा तो भी घट दिसे तुरदे ना गोडे मेरे अखा तो भी घट दिसे तुरदे ना गोडे मेरे पैरां दीआं उंगलां ते जुत्ती लगी है पैरां दीआं उंगलां ते बूट लगे बिंदे चट्टे कहे तू खड़ा लिया जवाक बापू ते बापू दा की सौरी ए भंगूड़ा गड्डिया बिंदे चट्टे कहे तू खड़ा लिया जवाक बापू बापू दा की सौरी बुढ़े ने की सौरी भंगूड़ा गड्डिया बिंदे चट्टे कहे तू खड़ा लिया जवाक बापू बापू दा की सौरी भंगूड़ा गड्डिया ਜਲੀ ਵੀ ਹੈ ਨੀ ਅੱਜ ਚੱਲੀ ਨਾ ਮਧਾਣੀ ਪੈਣਾ ਦੁੱਧ ਵੀ ਰੜਕਣਾ ਹੈ ਆਪ ਨੂੰ ਵੱਡੂ ਖਾਉਂ ਕਰੇ ਬਾਪੂ ਝੱਟ ਕੋਈ ਦੁਕਾਨਦਾਰ ਬੱਜ ਬੱਜ ਪਵੇ ਜਿਵੇਂ ਗਾਂ ਕੋ ਨੂੰ ਵੱਡੂ
ਆਉਂ ਕਰੇ ਬਾਪੂ ਜੱਟ ਕੋਈ ਦੁਕਾਨਦਾਰ ਬੱਜ ਬੱਜ ਪਵੇ ਜਿਵੇਂ ਗਾਤ ਨੂੰ ਗੋਹਾ ਕੂੜਾ ਕਰਨਾ ਤੇ ਰੋਟੀ ਵੀ ਲਜਾਣੀ ਅਜੇ ਗੋਹਾ ਕੂੜਾ ਕਰਨਾ ਤੇ ਰੋਟੀ ਵੀ ਲਜਾਣੀ ਅਜੇ ਆਉਂਦੀ ਨੂੰ ਵੀ ਕੰਮ ਬੜੇ ਹੋਰ ਬਾਪੂ ਜੀ ਆਉਂਦੀ ਨੂੰ ਵੀ ਕੰਮ ਬੜੇ ਹੋਰ ਬਾਪੂ ਜੀ ਉਂਗਲਾਂ ਫੜਾ ਕੇ ਤੂੰ ਖਿਡਾ ਲਿਆ ਨਿਆਣਿਆਂ ਨੂੰ ਭਲੇ ਮੈਂ ਕਰੀ ਜਾਂਦੇ ਸ਼ੋਰ ਬਾਪੂ ਜੀ ਉਂਗਲਾਂ ਫੜਾ ਕੇ ਤੂੰ ਖਿਡਾ ਲਿਆ ਨਿਆਣਿਆਂ ਨੂੰ ਭਲੇ ਮੈਂ ਪਾਈ ਜਾਂਦੇ ਰੌਲਾ ਬਾਪੂ ਜੀ ਇੱਕ ਗੱਲ ਪੱਕੀ ਹੈ ਜੀ ਜਿਹੜੇ ਪਿੰਡਾਂ ਵਾਲੇ ਜਵਾਕ ਤੇ ਸ਼ਹਿਰ ਵਾਲੇ ਇਹਨਾਂ 'ਚ ਫਰਕ ਹੁੰਦਾ ਜਿਹੜੇ ਸ਼ਹਿਰ ਵਾਲੇ ਜਵਾਕ ਨਾ ਮਾੜਾ ਜਿਹਾ ਰੋਂਦੇ ਮੂੰਹ ਜਿਹਾ ਢਿੱਲਾ ਕਰਦੇ ਅੱਛੇ ਬੱਚੇ ਨੇ ਰੋਤੇ ਨਹੀਂ ਹੈ ਕਦੇ ਟੌਫੀ ਦੇ ਦਿੱਤੀ ਚੌਕਲੇਟ ਦਿੱਤਾ ਜਵਾਕ ਉੱਥੇ ਹੀ ਚੁੱਪ ਕਰ ਜਾਂਦੇ ਆ ਆਹ ਸਾਡੇ ਪਿੰਡਾਂ ਵਾਲੇ ਪਤੰਦਰ ਪਹਿਲੀ ਗੱਲ ਤਾਂ ਰੋਂਦੇ ਹੀ ਨਹੀਂ ਅਤੇ ਜੇ ਰੋਣ ਲੱਗ ਜਾਣੇ ਟੌਫੀਆਂ ਟੂਫੀਆਂ ਨਾ ਨਹੀਂ ਫਿਰਦੇ ਫਿਰ ਦੇਸੀ ਤਰੀਕਾ ਅਪਣਾਉਣਾ ਪੈਂਦਾ ਬਾਪੂ ਕੋਲੇ ਖੂੰਡੀ ਹੁੰਦੀ ਹੈ ਨਿੱਕਾ ਜਿਹੜਾ ਬਾਹਲਾ ਰੋਂਦਾ ਨਾ ਹੱਥ ਨੇ ਜੇ ਬਾਪੂ ਲੋਹੇ ਵਾਲੇ ਗੇਟ ਕੋਲੇ ਲੈ ਜਾਂਦਾ ਆਸਾ ਪਾਸਾ ਜਾ ਵੇਖ ਕੇ ਜ਼ੋਰ ਦੀ ਡਾਂਗ ਮਾਰਦਾ ਖੜਕਾਟ ਪਾਉਂਦਾ ਕਹਿੰਦਾ ਚੁੱਪ ਕਰ ਜਾ ਕੰਜਰਾ ਮਾਊ ਆ ਜੂਗਾ ਮਾਊ ਕੋਈ ਟੌਫੀ ਨਹੀਂ ਕੋਈ ਚੌਕਲੇਟ ਨਹੀਂ ਤਿੰਨ ਦਿਨ ਹੋ ਗਏ ਜਵਾਕ ਮਾਊ ਤੋਂ ਡਰੀ ਜਾਂਦਾ ਹੁਣ ਬਾਪੂ ਨੇ ਸੋਚਿਆ ਕਿਤੇ ਨੂੰਹ ਨੂੰ ਨਾ ਦੱਸ ਦੇ ਅਤੇ ਨੂੰਹ ਗਰਮ ਸਵਾਦੀ ਕਹਿੰਦਾ ਆਪ ਤੈਨੂੰ ਹੱਟੀ ਲੈ ਕੇ ਚੱਲ ਚੀਜ਼ੀ ਦਵਾ ਕੇ ਲਿਆਉਣਾ ਬਾਪੂ ਰਿਸ਼ਵਤ ਦਿੰਦਾ ਅਤੇ ਦੂਜੇ ਦੋ ਵੀ ਨਾਲ ਤੁਰ ਪੈਂਦੇ ਹੁਣ ਉੱਥੇ ਬਾਪੂ ਦੀ ਸੁਰਤ ਭੁਲਾ ਦਿੰਦੇ ਕੀ ਮੰਗਦੇ ਆ ਆ ਸੁਣਿਓ ਕਰਾ ਜਰਾ ਕਰਾ ਕੋਈ ਮੰਗੇ ਪੋਪਲੇ ਕੋਈ ਟੌਫੀ ਦਾ ਸ਼ਕੀਨ ਕੋਈ ਮੰਗਦਾ ਪਟਾਕਿਆ ਜਲਾਉਣ ਨੂੰ ਕੋਈ ਮੰਗੇ ਪੋਪਲੇ ਕੋਈ ਟੌਫੀ ਦਾ ਸ਼ਕੀਨ ਕੋਈ ਮੰਗਦਾ ਪਟਾਕਿਆ ਜਲਾਉਣ ਨੂੰ ਇਹਨੂੰ ਮੈਂ ਕੱਲ੍ਹ ਪਸਤੌਲ ਲੈ ਕੇ ਦਿੱਤਾ ਅੱਜ ਮੰਗਦਾ ਏ ਰੀਲ ਵਿੱਚ ਪਾਉਣ ਨੂੰ ਇਹਨੂੰ ਮੈਂ ਕੱਲ੍ਹ ਪਸਤੌਲ ਲੈ ਕੇ ਦਿੱਤਾ ਅੱਜ ਮੰਗਦਾ ਏ ਰੀਲ ਵਿੱਚ ਪਾਉਣ ਨੂੰ ਪੈਸਿਆਂ ਦਾ ਖਾਓ ਨੇਰੇ ਤੇਰੇ ਤਾਂ ਜਵਾਕ ਪੈਸਿਆਂ ਦਾ ਖਾਓ ਨੇਰੇ ਤੇਰੇ ਤਾਂ ਜਵਾਕ ਇਹਨਾਂ ਨੂੰ ਤਾਂ ਬੁੜਾ ਜਿਵੇਂ ਖਾਣ ਲੱਭੇ ਆ ਇਹਨਾਂ ਨੂੰ ਤਾਂ ਬੁੜਾ ਜਿਵੇਂ ਖਾਣ ਲੱਭੇ ਬਿੰਦ ਜੱਟੇ ਕਹੇ ਤੂੰ ਖਿਡਾ ਲਿਆ ਜਵਾਕ ਬਾਪੂ ਬਾਪੂ ਦਾ ਕੀ ਸੌਰੀਏ ਬੁੜੇ ਨੇ ਕੀ ਸੌਰੀਏ ਪੰਘੂੜਾ ਕੱਢਿਆ ਬਿੰਦ ਜੱਟੇ ਕਹੇ ਤੂੰ ਖਿਡਾ ਲਿਆ ਜਵਾਕ ਬਾਪੂ ਬਾਪੂ ਦਾ ਕੀ ਸੌਰੀਏ ਪੰਘੂੜਾ ਕੱਢਿਆ ਸੁਖ ਸੁਖ ਮਸਲੇ ਆਨੇ ਆਣੇ ਕਾ ਤੂੰ ਨਾ ਤਾਈ ਮੰਦਾ ਚੰਗਾ ਬੋਲੀ ਦੇ ਬਾਂਦਰ ਜਟਾਣੇ ਵਾਲੇ ਸੁਣਿਆ ਜੇ ਦੇਵ ਤਾਈ ਕਿਤੇ ਚਿੱਕ ਜਾਉ ਮੇਰੇ ਢੋਲ ਦੇ ਬਾਂਦਰ ਜਟਾਣੇ ਵਾਲੇ ਸੁਣਿਆ ਜੇ ਦੇਵ ਤਾਈ ਕਿਤੇ ਚਿੱਕ ਜਾਉ ਮੇਰੇ ਢੋਲ ਦੇ ਮੂਲ ਤੋਂ ਪਿਆਰਾ ਲੋਕੀ ਕਹਿੰਦੇ ਨੇ ਵਿਆਜ ਮੂਲ ਤੋਂ ਪਿਆਰਾ ਲੋਕੀ ਕਹਿੰਦੇ ਨੇ ਵਿਆਜ ਹੌਲੀ ਹੌਲੀ ਲੈ ਜਾ ਤੋਰ ਤੋਰ ਬਾਪੂ ਜੀ ਹੌਲੀ ਹੌਲੀ ਲੈ ਜਾ ਤੋਰ ਤੋਰ ਬਾਪੂ ਜੀ ਉਂਗਲਾਂ ਫੜਾ ਕੇ ਤੂੰ ਖਿਡਾ ਲਿਆ ਨਿਆਣਿਆਂ ਨੂੰ ਘਰੇ ਮੈਂ ਕਰੀ ਜਾਂਦੇ ਸ਼ੋਰ ਬਾਪੂ ਜੀ ਉਂਗਲਾਂ ਫੜਾ ਕੇ ਤੂੰ ਖਿਡਾ ਲਿਆ ਨਿਆਣਿਆਂ ਨੂੰ ਘਰੇ ਮੈਂ ਪਾਈ ਜਾਂਦੇ ਰੌਲਾ ਬਾਪੂ ਜੀ ਇੱਕ ਗੱਲ ਹੋਰ ਪੱਕੀ ਹੈ ਜੀ ਆ ਜਿਹੜੇ ਪਿੰਡਾਂ ਵਾਲੇ ਜਵਾਕ ਨਾ ਸ਼ਹਿਰ ਵਿਚਾਰੇ ਕਦੇ ਕਦੇ ਜਾਂਦੇ ਆ ਇਹ ਹੱਟੀ ਹੁੱਟੀ ਤੋਂ ਸਾਰ ਲੈਂਦੇ ਆ ਅਤੇ ਜੇ ਜਾਣ ਵੀ ਤਾਂ ਬੇਬੇ ਨਾਲ ਭੇਜ ਦਿੰਦੇ ਕਹਿੰਦੇ ਬੇਬੇ ਤੇਰਾ ਪਾਸ ਬਣਿਆ ਬੱਸ 'ਤੇ ਲੈ ਜਾ ਅਤੇ ਬੇਬੇ ਵੀ ਇੱਕ ਹੱਥ 'ਚ ਫੁੱਲ ਵਾਲਾ ਝੋਲਾ ਫੜ ਕੇ ਦੋਵੇਂ ਜਵਾਕ ਇੱਧਰ ਬੇਬੇ ਭੀੜੇ ਜੇ ਬਾਜ਼ਾਰ 'ਚ ਫਤਿਹਗੜ੍ਹ ਚੂੜੀਆਂ ਐਂ ਤੁਰਦੀ ਜਿਵੇਂ ਹੈਲੀਕਾਪਟਰ ਉਤਰਿਆ ਹੁੰਦਾ ਉੱਧਰੋਂ ਸਾਈਕਲ ਵਾਲਾ ਬੇਬੇ ਦੇ ਝੋਲੇ ਚੜ ਜਾਂਦਾ ਬੇਬੇ ਦਾ ਮੂੰਹ ਇਹਨੂੰ ਕੋਈ ਰਕਸ਼ੇ ਵਾਲਾ ਫੇੜ ਜੀ ਮਾਰ ਗਿਆ ਬੇਬੇ ਦਾ ਮੂੰਹ ਇਹਨੂੰ ਜਦੋਂ ਬੇਬੇ ਦੋ ਕੁ ਵਾਰੀ ਐਂ ਕਰਦੀ ਹੁਣ ਬੇਬੇ ਦੇ ਸੈੱਲ ਜੇ ਡਾਊਨ ਉੱਥੇ ਹੀ ਬਹਿ ਜਾਂਦੀ ਬੇਬੇ ਹੁਣ ਜਵਾਕ ਸ਼ਰਾਰਤੀ ਆ ਕਹਿੰਦਾ ਵੀ ਮਿੱਤਰਾ ਬੇਬੇ ਤਾਂ ਗਈ ਇਹ ਹੁਣ ਘਰੇ ਮੋੜ ਕੇ ਲਿਜਾਊਗੀ ਇਹ ਆਪਾਂ ਨੂੰ ਲੈ ਕੇ ਨਹੀਂ ਜਾਂਦੀ ਬਾਜ਼ਾਰ ਐਸ ਦੁਕਾਨ ਤੋਂ ਲੈ ਲਾ ਜਿਹੜਾ ਸਮਾਨ ਲੈਣਾ ਬਾਹਰ ਸਮਾਨ ਬੜਾ ਟੰਗਿਆ ਹੁੰਦਾ ਇੱਧਰਲਾ ਕਹਿੰਦਾ ਬੇਬੇ ਰਬੜ ਦੇ ਨਾਲੇ ਵਾਲੀ ਨੀਕਰ ਲੈ ਦੇ ਹੁਣ ਬੇਬੇ ਨੇ ਕਿੱਥੇ ਵੇਖੀਆਂ ਰਬੜ ਦੇ ਨਾਲੇ ਵਾਲੀ ਨੀਕਰਾਂ ਟਾਈਮ ਪੁਰਾਣੇ ਦੀਆਂ ਗੱਲਾਂ ਇੱਧਰਲਾ ਬਾਹਲਾ ਸ਼ਰਾਰਤੀ ਹੁੰਦਾ ਕਹਿੰਦਾ ਬੇਬੇ ਮੈਂ ਤਾਂ ਨਾ ਸਿੱਲਾਂ 'ਤੇ ਚੱਲਣ ਵਾਲਾ ਬਾਂਦਰ ਲੈਣਾ ਟਕਾ ਕੇ ਕੰਨ 'ਤੇ ਮਾਰਦੀ ਕਹਿੰਦੀ ਘਰੇ ਬਾਪੂ ਕਾਹਦੇ ਵਾਸਤੇ ਆ ਹੁਣ ਕਿੱਥੇ ਸਿੱਲਾਂ ਵਾਲਾ ਬਾਂਦਰ ਕਿੱਥੇ ਬਾਪੂ ਬਜ਼ੁਰਗਾਂ ਦੀ ਕਦਰ ਘੱਟ ਗਈ ਜਦੋਂ ਨਹੀਂ ਸੂਤ ਆਉਂਦੇ ਲਿਆ ਕੇ ਮੱਥੇ ਮਾਰਦੀ ਬਾਪੂ ਦੇ ਬਾਪੂ ਉਦੋਂ ਕੰਜੂਸਾ ਲੈ ਕੇ ਉਹ ਵੀ ਕੁਛ ਨਹੀਂ ਦਿੰਦਾ ਅਤੇ ਕਿਵੇਂ ਖਡਾਉਂਦਾ ਜਵਾਕਾਂ ਨੂੰ ਫ੍ਰੀ 'ਚ ਸੁਣਿਓ ਜ਼ਰਾ ਗਾਲ ਆ ਫੜੀ ਪੁੱਤ ਕਰਾ ਚੰਗਾ ਭਾਈ ਮੇਰੇ ਨਾਲ ਭੇਜ ਦੇ ਜਵਾਕ ਕਰੂੰ ਔਖਾ ਸੌਖਾ ਇਹਨਾਂ ਤਾਂ ਹੀ ਲੋਟ ਮੈਂ ਚੰਗਾ ਭਾਈ ਮੇਰੇ ਨਾਲ ਭੇਜ ਦੇ ਨਿਆਣੇ ਕਰੂੰ ਔਖਾ ਸੌਖਾ ਇਹਨਾਂ ਤਾਂ ਹੀ ਲੋਟ ਮੈਂ ਹੱਟੀ ਤੋਂ ਦਵਾਉਣਾ ਜਾ ਕੇ ਕੱਚ ਦੀਆਂ ਗੋਲੀਆਂ ਅਤੇ ਇਹਨਾਂ ਨੂੰ ਖਡਾਊਂ ਪੇਲ ਚੋਟ ਮੈਂ ਹੱਟੀ ਤੋਂ ਦਵਾਉਣਾ ਜਾ ਕੇ ਕੱਚ ਦੀਆਂ ਗੋਲੀਆਂ ਅਤੇ ਇਹਨਾਂ ਨੂੰ ਖਡਾਊਂ ਪੇਲ ਚੋਟ ਮੈਂ ਹੁੰਦੇ ਨੇ ਨਿਆਣੇ ਸੱਚੀ ਰੱਬ ਵਾਲਾ ਰੂਪ ਹੁੰਦੇ ਨੇ ਨਿਆਣੇ ਸੱਚੀ ਰੱਬ ਵਾਲਾ ਰੂਪ ਮੇਰੀ ਤਾਂ ਬੁਢਾਪੇ ਨੇ ਅਕਲ ਤੱਪੀ ਹੈ ਪੁੱਤ ਮੇਰੀ ਤਾਂ ਬੁਢਾਪੇ ਨੇ ਅਕਲ ਤੱਪੀ ਹੈ ਹੁਣ ਬਾਪੂ ਲੈ ਕੇ ਕੁਛ ਨਹੀਂ ਦਿੰਦਾ ਤੇ ਜਵਾਕਾਂ ਨੂੰ ਝੱਗਾ ਫੜਾ ਪੜੋ
ਫੜੋ ਇੱਕ ਦੂਜੇ ਕਾ ਚਲੋ ਲੈ ਕੇ ਕੁਛ ਨਹੀਂ ਦਿੰਦਾ ਆ ਮੂਹਰੇ ਨੂੰ ਆਦਾ ਝੱਗਾ ਫੜਾਉਣ ਲੱਗਾ ਫੜੋ ਮੇਰਾ ਝੱਗਾ ਤੁਹਾਡਾ ਇੰਜਣ ਬਣਾ ਮੈਂ ਮੇਰੇ ਪਿੱਛੇ ਪਿੱਛੇ ਆ ਜਾਓ ਜਿਵੇਂ ਰੇਲ ਗੱਡੀ ਆ ਫੜੋ ਮੇਰਾ ਝੱਗਾ ਤੁਹਾਡਾ ਇੰਜਣ ਬਣਾ ਮੈਂ ਮੇਰੇ ਪਿੱਛੇ ਪਿੱਛੇ ਆ ਜਾਓ ਜਿਵੇਂ ਰੇਲ ਪੁੱਤ ਪਿੱਛੇ ਪਿੱਛੇ ਆ ਜਾਓ ਜਿਵੇਂ ਰੇਲ ਗੱਡੀ ਆ ਪਿੱਛੇ ਪਿੱਛੇ ਪਾੜਨਾ ਬਾਪੂ ਦੀ ਕੀ ਸੌਰੀ ਇਹ ਚੰਡੋਲ ਗੱਡੀ ਹੈ ਘਰੇ ਐਵੇਂ ਪਾਈ ਜਾਂਦੇ ਰੌਲਾ ਬਾਪੂ ਜੀ ਉਹ ਬਾਪੂ ਨੇ ਕੀ ਸੌਰੀ ਏ ਪੰਗੂੜਾ ਗੱਡਿਆ